सत श्री अकाल दोस्तों, वेलकम टू योर प्रॉपर्टी बैंक। तो अज मैं तुहानू लैके आया जी रामतीर्थ रोड के नेड़े बाईपास ते साडा पिंड दे बिल्कुल नाल लगती एक बहुत ही छोटी तो सुंदर कलोनी शिवा स्टेट। तो शिवा स्टेट के आप वेखांगे एक बहुत ब्यूटीफुल जड़ा वा घर। इस घर तो अगर आप एयरपोर्ट जाना तो बहुत नज़दीक आ, 10 मिनट की ड्राइव आ। इतों अगर आप रेलवे स्टेशन जाना तो वह तकरीबन 12 तो 13 मिनट की ड्राइव आ। बस स्टैंड की 15 मिनट की ड्राइव रहेगी और गोल्डन टैंपल की ड्राइव भी जी इतों 15 मिनट की रहेगी। इतों यूनिवर्सिटी बहुत नेड़े आ, इतों खालसा कॉलेज भी बहुत नेड़े आ। और ये जड़ा बाईपास आ उस कलोनी स्थित आ। और एक कलोनी जी साडा पिंड एक टूरिस्ट डेस्टिनेशन है, वो भी बिल्कुल नेड़े आ। संत महापुरशों की जगह बाबा दर्शन सिंह जी कुली वाले, वो भी बिल्कुल इतों नज़दीक आ, यानी कि वॉकिंग डिस्टेंस से हैगी है। सो आओ सब तो पहले आप वेखते हैं घर का एलीवेशन। इतने आस पड़ोस भी बहुत अच्छे घर बने हुए हैं और कुछ न्यू कंस्ट्रक्शन भी चल रही है। कलोनी भी न्यू आ और वैल मेनटेन आ, बहुत साफ सुथरी आ। सो सब तो पहला आप वेखते हैं जी रैंप एरिया। रैंप एरिया तो बाद आप वेखते हैं जी वंडर जिहड़ा वा फंडरमैक्स के नाल बनया होया गेट, राइट। सो इस तो बाद आप अंदर चलांगे जी। वैसे बाहर भी गड्डियां दी पार्किंग की कोई समस्या नहीं है क्योंकि गेटेड कलोनी है तो सिक्योरिटी गार्ड हमेशा रहिंदे ने। पर घर के अंदर भी आपां हुणे वेखांगे। घर के अंदर आपां वेखदे जी एक गड्डी बड़ी ईजीली इत्थे वड्डी गड्डी कोई भी पार्क हो जाएगी, राइट। सो बाहर तो स्टेज दित्ती हुई आ, जो उपर दा पोर्शन आपां बाय द वे रेंट देना हो भी ये चल सकता। काम कुछ चल रहा है कोठी दे विच क्योंकि कोठी अजे बिल्कुल ब्रांड न्यू आ। इस पासे कुछ टू व्हीलर वगैरह आप ईजीली पार्क कर सकते हैं। घर का मेन एंट्रेंस डोर है जी सॉलिड वुड का बनया हुआ, राइट। तो बाहर तुहानू इहदे एक मैश जिहड़ा वा जाली वाला दरवाजा भी मिल जाता। और इतों स्टेयर केस है उपर, जरली असीं थला पोर्शन पहला विखाने तो उपर बाद दिखाने, पर अज आप पहला उपरला पोर्शन वेखांगे। सो फस्ट फ्लोर के उत्ते तुहानू एक रूम मिलेगा जी। इत्थे ये जगह जिहड़ी है तुसीं इहनू एज ए माउंटी यूज़ कर सकते हो। अगर आप फस्ट की गल करिए तो सारी ही विट्रीफाइड जिहड़ी है। सो उपर जिहड़ा तुहानू एक रूम मिलता, सो ये रूम मिल जाता उपर अपन। डाउन सीलिंग बहुत अच्छी ये हुई है, मैं जस्ट तुहानू लाइट्स होने ऑन करके दिखा देना जी, राइट। ये डाउन सीलिंग है, सेम पूरे घर के एको जी ही विट्रीफाइड टाइल यूज़ की गई है, राइट। सो ये अटैच बाथरूम है, बाथरूम तैयार है जी बिल्कुल। देखो बहुत सोहनी जिगजैग टाइल लगी है। जिहड़ा एसेसरीज सीट्स वगैरह वो फिट करने वाली सारी जैगुअर की फिटिंग तुहानू इत्थे मिल जाएगी, जानबूझ के नहीं फिट की हुई है ताकि तुसीं जदों आओ तो तुहानू ब्रांड न्यू जिहड़ी है फिटिंग करके दित्ती जाए। ये सब इत्थे फिटिंग हो जाणगीआं। सो ये सामने पासे विंडो है जी, इधर इत्थे तुहानू लाइट एंड वेंटीलेशन मिल जाएगी। सामने उस पड़ोस भी चंगा जिवें तुहानू मैं कहा जी, राइट। उस तो बाद फिर आप चले जाने जी इधर, लागे कंस्ट्रक्शन चल रही है, कुछ आवाज़ा आउणगीआं। सो ये अपना टैरिस आ गया जी, टैरिस उहनू फाइबर ना एंड जाली ना मैश ना जिहड़ा उहनू कवर किया गया ताकि वेंटीलेशन ते लाइट रहे पर कोई भी मक्खी मच्छर जिहड़ा वो थले ना जाए, राइट। सो इस पासे एक टैप दित्ती, अगर तुसीं उत्ते कोई वॉशिंग वगैरह करनी है जां कुछ
ਹੋਰ ਪਾਣੀ ਯੂਜ਼ ਕਰਨਾ ਜਾਂ ਉੱਪਰ ਤੁਸੀਂ ਗ੍ਰੀਨਰੀ ਮੇਨਟੇਨ ਕਰਨੀ ਹੈ ਤਾਂ ਉਹਨਾਂ ਪੌਦਿਆਂ ਨੂੰ ਪਾਣੀ ਲਾਉਣਾ, ਤੁਸੀਂ ਇੱਥੋਂ ਲਾ ਸਕਦੇ ਹੋ। ਸੋ ਆਓ ਫਿਰ ਹੁਣ ਉੱਥੇ ਸ਼ੁਰੂ ਕਰਾਂਗੇ ਆਪਾਂ, ਗਰਾਉਂਡ ਫਲੋਰ ਵੇਖਾਂਗੇ। ਆ ਜਾਓ ਹੁਣ ਤੁਹਾਨੂੰ ਅਸੀਂ ਗਰਾਉਂਡ ਫਲੋਰ ਜਿਹੜਾ ਵਿਖਾਉਂਦੇ ਹਾਂ। ਸਭ ਤੋਂ ਪਹਿਲਾਂ ਐਂਟਰ ਕਰਦੇ ਹਾਂ ਆਪਾਂ, ਵੇਖਦੇ ਹਾਂ ਜੀ ਇਹ ਲੌਬੀ, ਲੌਬੀ ਕਮ ਡਰਾਇੰਗ ਰੂਮ ਹੈ ਔਰ ਇਸ ਪਾਸੇ ਕਿਚਨ ਵੀ ਅਟੈਚ ਹੈ। ਬੜੀ ਅੱਛੇ ਤਰੀਕੇ ਨਾਲ, ਬੜੇ ਸੁਲਝੇ ਤਰੀਕੇ ਨਾਲ ਜਿਹੜਾ ਵਾ ਉਹ ਜਿਹੜਾ ਫਲੋਰ ਪਲਾਨ ਡਿਜ਼ਾਈਨ ਕੀਤਾ ਗਿਆ। ਸਭ ਤੋਂ ਪਹਿਲਾਂ ਤੁਸੀਂ ਇਸ ਪਾਸੇ ਵੇਖੋ, ਇਸ ਪਾਸੇ ਡਰਾਇੰਗ ਰੂਮ ਹੈ ਔਰ ਡਰਾਇੰਗ ਰੂਮ ਦੇ ਉੱਤੇ ਡਾਊਨ ਸੀਲਿੰਗ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੀ ਹੈ, ਡਾਊਨ ਸੀਲਿੰਗ ਹੋਈ ਹੋਈ ਹੈ, ਰਾਈਟ। ਛੋਟਾ ਕੰਪੈਕਟ ਘਰ ਹੈ। ਇਸ ਪਾਸੇ ਵੇਖੋ ਤੁਸੀਂ ਵਾਲਪੇਪਰ ਬਹੁਤ ਅੱਛਾ ਡਿਜ਼ਾਈਨਰ ਵਾਲਪੇਪਰ ਲੱਗਾ ਹੋਇਆ, ਠੀਕ ਹੈ ਜੀ। ਔਰ ਇੱਧਰ ਆਪਾਂ ਨੂੰ ਮਿਲ ਜਾਂਦੀ ਹੈ ਜੀ ਗਲਾਸ ਵਿੰਡੋ ਐਂਡ ਮੈਸ਼ ਵਿੰਡੋ ਦੋਵੇਂ ਤਰ੍ਹਾਂ ਦੀਆਂ, ਤਾਂ ਕਿ ਲਾਈਟ ਐਂਡ ਵੈਲਟੀਨੇਸ਼ਨ ਜਿਹੜੀ ਆ ਸਾਡੇ ਅੰਦਰ ਕ੍ਰੋਸ ਵੈਲਟੀਨੇਸ਼ਨ ਜਿਹੜੀ ਘਰ 'ਚ ਆਉਂਦੀ ਰਹੇ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਆਪਾਂ ਵੇਖਦੇ ਹਾਂ ਲੌਬੀ, ਲੌਬੀ ਦੇ ਵਿੱਚ ਬਹੁਤ ਅੱਛਾ ਜਿਹੜਾ ਟੀਵੀ ਪੈਨਲ ਇੰਸਟਾਲ ਕੀਤਾ, ਸੇਮ ਵਾਲਪੇਪਰ ਜਿਹੜਾ ਇੱਕ ਦੀਵਾਰ ਦੇ ਉੱਤੇ ਆ। ਸੋ ਇਸ ਪਾਸੇ ਜਿਹੜਾ ਵੇਖੋ ਇਸ ਜਗ੍ਹਾ ਸਪੇਸ ਕਿੰਨੀ ਖੁੱਲ੍ਹੀ ਲੱਗ ਰਹੀ ਹੈ, ਹੈ ਨਾ, ਸਪੇਸ ਕਿੰਨੀ ਖੁੱਲ੍ਹੀ ਲੱਗ ਰਹੀ ਹੈ। ਔਰ ਲੌਬੀ 'ਚ ਵੇਖੋ ਤੁਸੀਂ ਬਹੁਤ ਸੋਹਣੀ ਜਿਹੜੀ ਆ ਡਾਊਨ ਸੀਲਿੰਗ ਕੀਤੀ ਹੋਈ ਹੈ, ਰਾਈਟ। ਔਰ ਟਾਇਲ ਤੁਸੀਂ ਵੇਖੋ ਸੇਮ ਟਾਇਲ ਜਿਹੜੀ ਆ ਉਹ ਯੂਜ਼ ਕੀਤੀ ਹੈ ਪੂਰੇ ਘਰ 'ਚ। ਸੋ ਇਸ ਪਾਸੇ ਬਿਊਟੀਫੁਲ ਕਿਚਨ ਦੇਖੋ, ਬਹੁਤ ਸੋਹਣੀ ਕਿਚਨ, ਮਾਡਲ ਕਿਚਨ। ਔਰ ਇੱਥੇ ਗ੍ਰੇਨਾਈਟ, ਬਲੈਕ ਗ੍ਰੇਨਾਈਟ ਡਬਲ ਮੋਲਡਿੰਗ ਵਾਲਾ ਬਹੁਤ ਸੋਹਣਾ ਯੂਜ਼ ਕੀਤਾ ਗਿਆ, ਬਹੁਤ ਅੱਛੇ ਰੈਕਸ, ਠੀਕ ਹੈ ਜੀ। ਇਸ ਪਾਸੇ ਜਿਹੜਾ ਆਰ ਓ ਆ ਜਾਂਦਾ ਜੀ, ਜਿਵੇਂ ਮੈਂ ਦੱਸ ਚੁੱਕਿਆ ਸਾਰੇ ਘਰ 'ਚ ਟਾਈਲ 'ਤੇ ਇੱਕ ਹੀ ਤਰ੍ਹਾਂ ਯੂਜ਼ ਹੋਈ ਆ। ਇਸ ਤੋਂ ਬਾਅਦ ਆਪਾਂ ਵੇਖਦੇ ਹਾਂ ਜੀ ਫਸਟ ਬੈਡਰੂਮ, ਇਹ ਜਿਹੜੇ ਘਰ ਦੇ ਓਨਰ ਨੇ ਉਹਨਾਂ ਨੇ ਟੈਂਪਰਰੀ ਕੁਛ ਸਮਾਨ ਰੱਖਿਆ ਹੋਇਆ ਕਿਉਂਕਿ ਥੋੜ੍ਹਾ ਸਾਫ਼ ਸਫਾਈ ਕਰਨ ਵਾਸਤੇ ਉਹਨਾਂ ਨੂੰ ਰੁਕਣਾ ਪੈਂਦਾ। ਸੋ ਇਸ ਕਮਰੇ 'ਚ ਤੁਸੀਂ ਵੇਖੋ ਕਿ ਡਾਊਨ ਸੀਲਿੰਗ ਬਹੁਤ ਅੱਛੀ ਹੈ, ਵਾਲਪੇਪਰ ਬਹੁਤ ਅੱਛਾ ਯੂਜ਼ ਹੋਇਆ ਔਰ ਇੰਪੋਰਟੈਂਟ ਚੀਜ਼ ਵਾਸ਼ਰੂਮ, ਤੁਸੀਂ ਵਾਸ਼ਰੂਮ ਵੇਖੋ ਬਹੁਤ ਅੱਛਾ ਵਾਸ਼ਰੂਮ ਜਿਹੜਾ ਵਾ ਗਰੂਵ ਦੇ ਕੇ ਟਾਈਲ ਲੱਗੀ ਹੋਈ ਹੈ ਜੀ, ਇੱਥੇ ਸਟੋਨ ਟਾਈਪ ਟਾਈਲ ਲੱਗੀ ਹੈ, ਪਲੇਨ ਟਾਈਲ ਜਿਹੜੀ ਇੱਥੇ ਲੱਗੀ ਹੋਈ ਹੈ, ਰਾਈਟ। ਸਾਰੀ ਫਿਟਿੰਗ ਜਿਹੜੀ ਉਹ ਬ੍ਰਾਂਡਡ ਇੱਥੇ ਤੁਹਾਨੂੰ ਮਿਲ ਜਾਏਗੀ, ਰਾਈਟ। ਸੋ ਇਸ ਫਸਟ ਬੈਡਰੂਮ ਦੇ ਨਾਲ ਹੀ ਆਪਾਂ ਨੂੰ ਮਿਲ ਜਾਂਦਾ ਜੀ ਪਿੱਛੇ ਡਕਟ ਏਰੀਆ, ਰਾਈਟ। ਇਹ ਤੁਹਾਨੂੰ ਉਸ ਸਾਈਡ ਤੋਂ ਆਪਾਂ ਦਿਖਾਵਾਂਗੇ ਜੀ ਡਕਟ ਏਰੀਆ। ਸੋ ਸੈਕਿੰਡ ਬੈਡਰੂਮ ਦੇ ਵਿੱਚ ਆਪਾਂ ਵੇਖਦੇ ਹਾਂ ਜੀ, ਸੈਕਿੰਡ ਬੈਡਰੂਮ ਦੇ ਵਿੱਚ ਵੀ ਸੇਮ ਜਿਹੜੀ ਵਿਟਰੀਫਾਈਡ ਟਾਈਲ ਯੂਜ਼ ਕੀਤੀ ਗਈ ਆ, ਬਹੁਤ ਸੋਹਣਾ। ਇਸ ਪਾਸੇ ਤੁਸੀਂ ਵੇਖੋ ਵਾਲਪੇਪਰ, ਰਾਈਟ, ਆ ਵਾਲਪੇਪਰ ਇਸ ਵੇਲੇ ਲੱਗਾ ਬਿਊਟੀਫੁਲ, ਰਾਈਟ। ਨਿਊ ਕੰਸਟਰਕਸ਼ਨ ਹੈ ਇਸ ਵੇਲੇ, ਕੁਛ ਚੀਜ਼ਾਂ ਅਜੇ ਜਿਹੜੀਆਂ ਉਹ ਪੈਂਡਿੰਗ ਨੇ। ਸੋ ਇੱਥੇ ਆਪਾਂ ਨੂੰ ਮਿਲ ਜਾਂਦੀ ਹੈ ਜੀ ਵਿੰਡੋ, ਗਲਾਸ ਐਂਡ ਮੈਸ਼ ਵਿੰਡੋ, ਔਰ ਇਹ ਪਿੱਛੇ ਤੁਸੀਂ ਇਹਨੂੰ ਐਜ਼ ਏ ਵਾਸ਼ਿੰਗ ਏਰੀਆ ਯੂਜ਼ ਕਰ ਸਕਦੇ ਹੋ, ਉੱਪਰ ਤੋਂ ਜਿਵੇਂ ਕਵਰ ਆ ਐਜ਼ ਏ ਸਟੋਰ ਵੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਸਫਾਈ ਦਾ ਥੋੜ੍ਹਾ ਜਿਹਾ ਇਸ਼ੂ ਰਹੇਗਾ ਕਿਉਂਕਿ ਤੁਹਾਨੂੰ ਜਿਵੇਂ ਦੱਸਿਆ ਹੀ ਕਿ ਨਵਾਂ ਕੰਮ ਚੱਲ ਰਿਹਾ ਘਰ ਦੇ ਵਿੱਚ। ਔਰ ਦੂਸਰੇ ਇਸ ਬੈਡਰੂਮ ਦੇ ਨਾਲ ਵੀ ਸੇਮ ਜਿਹੜਾ ਵਾ ਆਪਾਂ ਨੂੰ ਅਟੈਚ ਬਾਥਰੂਮ ਮਿਲ ਜਾਂਦਾ ਜੀ ਔਰ ਵਨ ਪੀਸ ਸੀਟ ਮਿਲ ਜਾਂਦੀ ਹੈ, ਸਾਰਾ ਬ੍ਰਾਂਡਡ ਕੰਮ ਤੁਹਾਨੂੰ ਇਹਦੇ 'ਚ ਮਿਲ ਜਾਏਗਾ। ਸੋ ਇਹ ਛੋਟਾ ਬਹੁਤ ਹੀ ਇੱਕ ਅੱਛੀ ਕਲੋਨੀ ਦੇ ਵਿੱਚ ਕੰਪੈਕਟ ਹਾਊਸ ਜਿਹੜਾ ਅਸੀਂ ਤੁਹਾਨੂੰ ਵਿਖਾਇਆ ਵਾ ਕਿਉਂਕਿ ਅੱਛੇ ਬਜਟ 'ਚ ਇਹ ਘਰ ਮਿਲ ਜਾਏਗਾ। ਸੋ ਦੋਸਤੋ ਇਹ ਤੁਹਾਨੂੰ ਅਸੀਂ 23x50 ਦਾ, 129 ਗਜ਼ ਦਾ ਜਿਹੜਾ ਘਰ ਵਿਖਾਇਆ, ਇਹਦੀ ਆਸਕਿੰਗ ਪ੍ਰਾਈਸ ਜਿਹੜੀ ਆ ਉਹ 48 ਲੈਕ ਹੈ, ਨੈਗੋਸੀਏਸ਼ਨ ਹੋ ਜਾਏਗੀ। ਸੋ ਤੁਸੀਂ ਅਗਰ ਇਸ ਤਰ੍ਹਾਂ ਦਾ ਕੋਈ ਅੱਛਾ ਘਰ ਖਰੀਦਣਾ ਚਾਹੁੰਦੇ ਹੋ ਜਾਂ ਕੋਈ ਪ੍ਰੋਪਰਟੀ ਆਪਣੀ ਸੈੱਲ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ, ਥੈਂਕ ਯੂ ਵੈਰੀ ਮੱਚ।